ਬਲਦੇਵ ਸਿੰਘ ਦਾ ਨਾਵਲ ਟਾਵਾਂ ਦਿੱਲੀ ਦੀ ਖਿੰਗਰੇ ਦਾ ਸਤਵਾਂਕ ਲੱਦੀ ਦਾ ਚਾਹ ਵੇਖਣ ਦਾ ਹੀ ਬਣਦਾ ਸੀ ਫੁੱਲਾਂ ਦੇ ਪੇਕਿਆਂ ਤੋਂ ਨਾਈ ਨੂਰੇ ਦੇ ਨਿਕਾਹ ਦੀ ਗੰਢ ਦੇ ਗਿਆ ਸੀ ਨੰਦੀ ਮਰਾਸਨ ਤੇ ਛੱਲੇ ਟੁੰਡੇ ਦੇ ਭਰਾਜੇ ਉਹਨੇ ਦੀ ਤੀਵੀਂ ਅੱਲਾ ਰੱਖੀ ਪਿਛਲੇ ਤਿੰਨਾਂ ਦਿਨਾਂ ਤੋਂ ਗਲੀ ਦੀਆਂ ਸੁਹਾਗਣ ਤੀਵੀਆਂ ਨੂੰ ਬਾਰ-ਬਾਰ ਲੱਦੀ ਦੇ ਘਰ ਆਉਣ ਲਈ ਚੇਤੇ ਕਰਵਾਉਂਦੀਆਂ ਰਹੀਆਂ ਸਨ ਅੱਜ ਲੱਦੀ ਨੇ ਚੱਕੀਆਂ ਲਾਉਣੀਆਂ ਨੇ ਵਿਆਹ ਤੋਂ ਪਹਿਲਾਂ ਗਵਾਂਢ ਦੀਆਂ ਤੀਵੀਆਂ ਸੱਦ ਦੀ ਚੱਕੀਆਂ ਉੱਪਰ ਆਟਾ ਪੀਠਾ ਜਾਂਦਾ ਸੀ ਇਸ ਰਿਵਾਜ ਨਾਲ ਵਿਆਹ 'ਚ ਸ਼ਰੀਕ ਵੀ ਹੋਇਆ ਜਾਂਦਾ ਸੀ ਤੇ ਇੱਕ ਤਰ੍ਹਾਂ ਮਦਦ ਵੀ ਹੋ ਜਾਂਦੀ ਸੀ ਹਰ ਤੀਵੀ ਆਪਣੀ ਚੱਕੀ ਨਾਲ ਲੈ ਕੇ ਆਉਂਦੀ ਸੀ ਹਥਿਆਰਾਂ ਵਾਲੀ ਕੋਠੜੀ ਵਿੱਚੋਂ ਦੁੱਲੇ ਤੇ ਉਹਦੇ ਸਾਥੀਆਂ ਨੇ ਸਾਰੇ ਹਥਿਆਰ ਛਿੜੀ 'ਚ ਛੁਪਾ ਦਿੱਤੇ ਸਨ ਜਿਹੜੇ ਮੁਰੰਮਤ ਹੋਣ ਵਾਲੇ ਸਨ ਜਾਂ ਧਾਰਾ ਲਾਉਣ ਵਾਲੇ ਸਨ ਉਹ ਗਾਣੀ ਗਾਣੀ ਲੋਹਾਰ ਦੀ ਪੱਠੀ ਤੇ ਪਹੁੰਚਾਉਂਦੇ ਸੀ ਸਾਰੇ ਜਣਿਆਂ ਨੇ ਨੂਰੇ ਦੇ ਨਿਕਾਹ ਤੱਕ ਸਹੂ ਬਣੇ ਰਹਿਣ ਦਾ ਪ੍ਰਣ ਕਰ ਲਿਆ ਹੋਇਆ ਸੀ ਨਾ ਕਿ ਦਰਿਵਾਰਦਾਤ ਕਰਨੀ ਸੀ ਨਾ ਕੋਈ ਸ਼ਾਹੂਕਾਰ ਲੁੱਟਣਾ ਸੀ ਰੂੜੇ ਸਦੀਕ ਤੇ ਛੱਲੇ ਨੇ ਪਿੰਡ ਦੇ ਵੱਡੇ ਛੱਪੜ ਵਿੱਚੋਂ ਚਿੱਕ ਮਤਲਬ ਚਿਕਣੀ ਮਿੱਟੀ ਕੱਢ ਕੇ ਹਵੇਲੀ ਦੇ ਵਿੜੇ ਦੀ ਨੁੱਕਰ 'ਚ ਘਾਣੀ ਬਣਾਤੀ ਸੀ ਲੱਦੀ ਨੰਦੀ ਤੇ ਅੱਲਾ ਰੱਖੀ ਨੂੰ ਨਾਲ ਲੈ ਕੇ ਦਰਿਆ ਕੰਢਿਓਂ ਪਾਂਡੂ ਵੀ ਲੈ ਆਈ ਸੀ ਹਵੇਲੀ ਦੀਆਂ ਕੰਧਾਂ ਲਿਪੀਆਂ ਗਈਆਂ ਬਨੇਰਿਆਂ ਉੱਪਰ ਪੀਲੀ ਮਿੱਟੀ ਦੀਆਂ ਤੋਈਆਂ ਗੱਡੀਆਂ ਗਈਆਂ ਹੁਣ ਪਾਂਡੂ ਮਿੱਟੀ ਨਾਲ ਅੰਦਰ ਲੀਆਂ ਕੋਠੜੀਆਂ ਸ਼ਿੰਗਾਰਨ ਲੱਗੀਆਂ ਹੋਈਆਂ ਸਨ ਹਥਿਆਰਾਂ ਵਾਲੀ ਕੋਠੜੀ ਨੂੰ ਲਿਪ ਦਿੱਤਾ ਗਿਆ ਫਰਸ਼ ਤੇ ਗੋਹਾ ਮਿੱਟੀ ਫੇਰੀ ਗਈ ਪਹਿਲਾਂ ਉਸ ਕੋਠੜੀ ਚੋਂ ਮਰੇਚੂਆਂ ਦੀ ਦਰਗੰਦ ਦੁਰਗੰਧ ਆਉਂਦੀ ਸੀ ਹੁਣ ਇਸ ਤਰ੍ਹਾਂ ਦੀ ਗੰਧ ਆਉਂਦੀ ਜਿਵੇਂ ਔੜ ਮਾਰੀ ਧਰਤੀ ਉੱਪਰ ਪਹਿਲੀਆਂ ਕਣੀਆਂ ਪੈਣ ਸਮੇ ਨਸ਼ਿਆ ਦੇਣ ਵਾਲੀ ਵਾਸਨਾ ਉੱਠਦੀ ਹੈ ਪੂਰੀ ਹਵੇਲੀ ਮਹਿਕ ਉਠੀ ਸੀ ਫੁੱਲाराम ਬਖਤੋਂ ਤੇ ਸਲੇਮੋ ਚੌਂਕੇ ਦੀ ਕੰਧੋਲੀ ਉੱਪਰ ਜੜੀਆਂ ਮੋਰ ਘੁੱਗੀਆਂ ਪੌਂਚ ਰੁੱਜੀਆਂ ਸਨ ਨੂਰਾ ਸੰਗ ਦਾ ਕਿਸੇ ਦੇ ਸਾਹਮਣੇ ਨਹੀਂ ਸੀ ਹੁੰਦਾ ਗਵਾਂਡ ਦੀਆਂ ਤਾਈਆਂ ਚਾਚੀਆਂ ਵੀ ਛੇੜਦੀਆਂ ਤਾਂ ਹਵੇਲੀ ਦੇ ਪਿਛਲੇ ਪਾਸੇ ਵੱਲ ਤੁਰ ਜਾਂਦਾ ਬਖਤੋਂ ਸਲੇਮੋ ਗੋਡਿਆਂ 'ਚ ਮੂੰਹ ਛੁਪਾ ਕੇ ਹੱਸਦੀਆਂ ਇਹਨਾਂ ਦਿਨਾਂ 'ਚ ਦੁੱਲੇ ਦੇ ਬੇਲੀ ਵੀ ਮੱਛਰੇ ਹੋਏ ਸਨ ਪੂਰੀ ਹਵੇਲੀ 'ਚ ਹੀ ਖੁਸ਼ੀਆਂ ਖੇੜੇ ਵੇਖ ਕੇ ਲੱਧੀ ਨੇ ਦੁਆ ਮੰਗੀ ਅੱਲਾ ਮਿਹਰ ਕਰੇ ਹਵੇਲੀ ਤੇ ਕਿਸੇ ਦੀ ਬੁਰੀ ਨਜ਼ਰ ਨਾ ਪਵੇ ਫਿਰ ਸੋਚਦੀ ਦੁੱਲੇ ਦਾ ਅੱਬਾ ਜਿੰਦਾ ਹੁੰਦਾ ਮੈਨੂੰ ਕੀ ਡਰ ਹੋਣਾ ਸੀ ਤੇ ਖੁਸ਼ੀ ਦੇ ਮੌਕੇ ਵੀ ਉਹਦੀਆਂ ਅੱਖਾਂ ਭਰ ਆਉਂਦੀਆਂ ਵਖਤ ਉਸ ਲੇਮੋ ਬਰਕਤਾਂ ਦੀ ਨਸੀਰਾਂ ਤੇ ਗਲੀ ਗੁਆਂਢ ਦੀਆਂ ਹੋਰ ਸਹੇਲੀਆਂ ਹਵੇਲੇ ਦੀ ਉੱਚੀ ਕੰਧ ਦੇ ਉਹਲੇ ਵਿੱਚ ਬਹਿ ਕੇ ਬਾਗ ਫੁਲਕਾਰੀਆਂ ਕੱਢ ਰਹੀਆਂ ਸਨ ਵੀਰ ਦੇ ਵਿਆਹ ਦਾ ਚਾਸ ਲੇਮੋ ਨੂੰ ਕੁਝ ਵਧੇਰੇ ਸੀ ਉਹ ਸਾਖਿਆ ਭਾਬੂ ਉੱਪਰ ਇਹੀ ਬਾਗ ਦੇ ਕੇ ਹਵੇਲੀ ਅੰਦਰ ਲੰਗਾਉਣਾ ਦੂਜੀਆਂ ਵੀ ਹੱਸਦੀਆਂ ਸਨ ਕੁਸਰਮੁਸਰ ਕਰਦੀਆਂ ਇੱਕ ਦੂਜੀ ਨੂੰ ਛੇੜਦੀਆਂ ਸਨ ਤੇ ਫਿਰ ਬਾਗਾਂ ਫੁੱਲਕਾਰੀਆਂ 'ਚ ਮੂੰਹ ਦੇ ਕੇ ਹੱਸਦੀਆਂ ਸਨ ਦੀਵਾਨਖਾਨੇ ਦੇ ਬਾਹਰ ਬਰਾਮਦੇ 'ਚ ਦਰਜੀ ਬੈਠਾ ਲਗਾਤਾਰ ਕੱਪੜੇ ਸਿਉਣ ਜ਼ਰੂਰ ਜਿਆ ਹੋਇਆ ਬੁੱਧਰਾਮ ਖੱਤਰੀ ਦਾ ਪਿਤਾ ਹਵੇਲੀ ਰਾਮ ਹਲਵਾਈ ਆਪਣੀਆਂ ਕੜਾਈਆਂ ਝਰਨੀਆਂ ਖੁਰਚਣੇ ਰੱਖਿਆ ਸੀ ਤੇ ਹਵੇਲੀ ਦੀ ਇੱਕ ਨੁੱਕਰ 'ਚ ਪੱਠੇ ਪੁੱਟ ਲਈ ਸੀ ਉੱਪਰ ਹੀ ਕਾਰਜ਼ੀ ਜਿਆ ਕੰਮ ਚਲਾਉ ਛੱਪਰ ਵੀ ਪਾ ਲਿਆ ਸੀ ਤੇ ਲੱਦੀ ਨੇ ਆਖਿਆ ਸੀ ਰੱਬ ਦਾ ਕੀ ਪ੍ਰੋਸਾ ਭਾਈ ਮੀ ਕਣੀ ਕਦੋਂ ਪਾ ਦੇਵੇ ਨਾਲੇ 100 ਚੜੀ ਜਨੌਰ ਲੰਘਣੇ ਨੇ ਉਪਰੋਂ ਇਹੋ ਜੇ ਕਾਰਜਾਂ ਚ ਪਹਿਲਾਂ ਹੀ ਪ੍ਰਬੰਧ ਹੋਣਾ ਚਾਹੀਦਾ ਭਾਈ ਫਿਰ ਲੋਡ ਪੈਣ ਤੇ ਤਾਂ ਬਹੁਤੀ ਵਾਰੀ ਕੋਲ ਪਈ ਚੀਜ਼ ਵੀ ਨਹੀਂ ਦਿਸਦੀ ਤੇ ਦੁੱਲੇ ਨੇ ਜਿਉਣੇ ਨੂੰ ਸਖਤੀ ਨਾ ਲਾਖਿਆ ਹੋਇਆ ਪਸ਼ੂਆਂ ਡੰਗਰਾਂ ਨੂੰ ਸਾਂਭਣਾ ਹੈ ਤੇ ਹਵੇਲੀ ਰਾਮ ਦਾ ਵੀ ਪੂਰਾ ਖਿਆਲ ਰੱਖਣਾ ਈ ਉਹ ਥੋੜੇ ਨਾ ਕਿਸੇ ਗੱਲੋਂ ਹਲਵਾਈ ਦਾ ਆਖਿਆ ਸਾਰਾ ਸਮਾਨ ਉਹ ਆਪਣੇ ਬੇਲੀਆਂ ਨੂੰ ਨਾਲ ਲੈ ਕੇ ਤੇ ਉਠਾਂ ਉੱਪਰ ਲੱਦ ਲਿਆਇਆ ਸੀ ਬਾਗ ਫੁੱਲ ਕਾਰੀਆਂ ਕੱਢਦੀਆਂ ਕੁੜੀਆਂ ਜੀ ਕਰਦਾ ਹੌਲੀ-ਹੌਲੀ ਗਾਉਣ ਲੱਗਦੀਆਂ ਨਸੀਰਾਂ ਟੱਪੇ ਬਹੁਤ ਜਾਣਦੀ ਸੀ ਉਹ ਨੀਵੀਂ ਪਾ ਕੇ ਆਸੇ-ਪਾਸੇ ਵੇਖਦੀ ਹੁਣ ਵੀ ਹੌਲੀ-ਹੌਲੀ ਗਾ ਰਹੀ ਸੀ ਦੋ ਪੱਤਰ ਨਾਰਾਂ ਦੇ ਸੜ ਗਈ ਜਿੰਦ ਮਾਇਆ ਰਹਿ ਗਏ ਢੇਰ ਅੰਗਾਰਾਂ ਦੇ ਫਿਰ ਬੋਲੀ ਮੈਨੂੰ ਸੰਗ ਆਉਂਦੀ ਐ ੜਿਆ ਵਕਤੋ ਨੇ ਜਾਣ ਬੁਝ ਕੇ ਉਹਦੀ ਧੌਣ ਨੂੰ ਛੂਇਆ ਨਿਹ ਰੰਬੜੇ ਤੂੰ ਤਾਂ ਸੱਚੀਓਂ ਅੰਗਾਰਾਂ ਦਾ ਢੇਰ ਬਣੀ ਪਈ ਤੰਦੂਰ ਵਾਂਗ ਤਪੀ ਜਾਨੀ ਸਾਰੀਆਂ ਹੱਸ ਪਈਆਂ ਮੈਂ ਨਹੀਂ ਗਾੰਦੀ ਫੇਰ ਨਸੀਰਾ ਨੇ ਨੱਕ ਚੜਾ ਕੇ ਆਖਿਆ ਨਹੀਂ ਸੁਖੋ ਤੂੰ ਸੁਣਾ ਨੀ ਨੀਲੇ ਘੋੜੇ ਵਾਲਾ ਵਖਤ ਤੋਂ ਨੇ ਉਹਨੂੰ ਹੁੱਜ ਮਾਰੀ ਹਟ ਚਾਚਾ ਆ ਜਾਣਾ ਹੀ ਉਪਰੋਂ ਤੇ ਫੇਰ ਹੁਣ ਨਹੀਂ ਆਂਦਾ ਅੱਬਾ ਉਹ ਚਿੜੀ ਵਾਲ ਤੁਰ ਗਿਆ ਨਾ اڈੀਏ ਮੈਥੋਂ ਨਹੀਂ ਜਾਇਆ ਜਾਣਾ ਤੇ ਤੂੰ ਵੀ ਨਸੀਰਾ ਵਾਂਗੂ ਨਖਰੇ ਕਰਦੀਆਂ ਨਹੀਂ ਚੱਲ ਸੁਣਾ ਸਾਰੀਆਂ ਸੁਖੋ ਦਵਾਲੇ ਹੋ ਗਈਆਂ ਸੁਖੋ ਨੇ ਸੂਈ ਬਾਗ ਚ ਟੰਗ ਕੇ ਸਾਰੀਆਂ ਵੱਲ ਵੇਖਿਆ ਪਰ ਹਵੇਲੀ ਦੀ ਸਫਾਈ ਕਰਦੀਆਂ ਅੱਲਾ ਰੱਖੀ ਤੇ ਨੰਦੀ ਨੂੰ ਹਦਾਇਤਾਂ ਦਿੰਦੀ ਲੱਦੀ ਬਲ ਚੱਕੀ ਸੁਖੋ ਨੇ ਧੀਮੀ ਸੁਰ ਚ ਲੰਮੀ ਹੇਕ ਲਾਈ ਜੇ ਤੂੰ ਚੱਲਿਓ ਚੱਕਰੀ ਵੇ ਨੀਲੇ ਘੋੜੇ ਵਾਲਿਆ ਸਾਨੂੰ ਵਿੱਚ ਬੋਝੇ ਦੇ ਪਾਵੇ ਜਿੱਥੇ ਤਾਂ ਆਵੇ ਰਾਤੜੀ ਵੇ ਨੀਲੇ ਘੋੜੇ ਵਾਲਿਆ ਸਾਨੂੰ ਕੱਢ ਕਲੇਜੇ ਲਾਵੇ ਸਾਰੀਆਂ ਖਿੜਖਿੜ ਕਰਕੇ ਹੱਸ ਪਈਆਂ ਹਾਏ ਨਹੀਂ ਕਿਹੜਾ ਹੀ ਨੀਲੇ ਘੋੜੇ ਵਾਲਾ ਸਾਨੂੰ ਵੀ ਦੱਸ ਨਸੀਰਾ ਨੇ ਉਹਦੇ ਵਕੀ ਚ ਕੁਤਕਤਾੜੀਆਂ ਕੱਢੀਆਂ ਕੁੱਤੀਓ ਇਹ ਤਾਂ ਗੀਤ ਐ ਕੋਈ ਤਾਂ ਨੀਲੇ ਘੋੜੇ ਵਾਲਾ ਹੋਣਾ ਸੁਖੋ ਵਕਤੋ ਨੇ ਛੇੜਿਆ ਇਸ ਤਰ੍ਹਾਂ ਤੇ ਹਰ ਕੁੜੀ ਦਾ ਹੀ ਹੁੰਦਾ ਕੋਈ ਨੀਲੇ ਘੋੜੇ ਵਾਲਾ ਸਾਰੀਆਂ ਫਿੱਕਾ ਜਿਹਾ ਹੱਸੀਆਂ ਨਹੀਂ ਹਟਦੀਆਂ ਨਹੀਂ ਤੁਸੀਂ ਜਣੀਓ ਢੇੜ ਢਕਰੀ ਜਾਨੀਆਂ ਫੁੱਲਰਾਂ ਨੇ ਦੂਰੋਂ ਹੀ ਛਿੜਕੀਆਂ ਹੱਸ ਖੇਡ ਖੇਡ ਲੈਣ ਦੇ ਭੈੜੀਏ ਲੱਦੀ ਬੋਲੀ ਆਹੀ ਦਿਨ ਨੇ ਜਦ ਸੋਰੀ ਵੰਜ ਗਈਆਂ ਫੇਰ ਕਿਨੇ ਢੇੜ ਢੇੜ ਕਰਨ ਦੇਣਾ ਹੱਸੋ ᱛਿਓ ਹੱਸ ਉੱਠ ਕੇ ਗਿੱਧਾ ਪਾਓ ਅੱਲਾ ਦੀ ਮਿਹਰ ਨਾਲ ਹਵੇਲੀ ਵੱਲ ਮੂੰਹ ਕੀਤਾ ਹੀ ਰੌਣਕਾਂ ਨੇ ਘਰ 'ਚ ਕੋਈ ਮਰਦ ਨਹੀਂ ਸੀ ਨੂਰਾ ਸਿੰਘ ਦਾ ਇੱਧਰ ਆਉਂਦਾ ਨਹੀਂ ਸੀ ਅੰਮਾ ਦੀ ਹੱਲਾਸ਼ੇਰੀ ਨਾਲ ਕੁੜੀਆਂ ਉੱਠ ਕੇ ਨੱਚਣ ਲੱਗੀਆਂ ਬਖਤੋ ਨੇ ਬੋਲੀ ਪਾਈ ਮੇਰੇ ਮੂੰਹ 'ਚ ਮਿਸ਼ਰੀ ਘੋਲ ਦੀ ਵੀਰਾ ਵੀਰ ਤੇਰਾ ਨਾਂ ਲੈਂਦੇ ਆ ਕੁੜੀਆਂ ਨੱਚਦੀਆਂ ਵੇਖ ਕੇ ਫੁੱਲਰਾਂ ਤੇ ਲੱਦੀ ਵੀ ਆਖ ਖੜੀਆਂ ਫੁੱਲਰਾਂ ਨੇ ਬੋਲੀ ਪਾਈ ਮਾਪਿਆਂ ਦੇ ਘਰ ਰਹੀ ਲਾਡ ਲਈ ਸੌਰੀ ਲਾ ਲਈ ਰੇਵੇ ਐਵੇਂ ਜਨਮ ਗਵਾਇਆ ਚੰਨਾਂ ਵਰਗੀ ਦੇਵੇ ਨਸੀਰਾ ਨੇ ਆਪਣੀ ਵਾਰੀ ਲਈ ਜਿਸ ਪਤਨੋਂ ਅੱਜ ਪਾਣੀ ਲੰਘਦਾ ਫੇਰ ਨਾਲ ਲੰਘਣਾ ਭਲਕੇ 베ੜੀ ਦਾ ਪੂਰ ਤ੍ਰਿੰਜਣ ਦੀਆਂ ਕੁੜੀਆਂ ਫੇਰ ਨਾਲ ਬਹਿਣਾ ਰਲਕੇ ਨਹੀਂ ਸੁਖੋ ਤੂੰ ਨਹੀਂ ਪਾਉਂਦੀ ਬੋਲੀ ਫੁੱਲ ਰਾਣੀ ਆ ਕੇ ਉਹਦੇ ਧੱਫਾ ਮਾਰਿਆ ਮੈਨੂੰ ਆਉਂਦੀਆਂ ਨਹੀਂ ਚਾਚੀ ਝੂੜ ਮਾਰਦੀਆਂ ਸਾਡਾ ਸਾਰਾ ਦਿਨ ਕੰਨ ਖਾ ਲੈਂਦੀ ਉਹ ਚੱਲ ਪਾ ਨੱਚੋਂਗੇ ਆ ਸੁਖੋ ਨੇ ਸ਼ਰਤ ਰੱਖੀ ਤੂੰ ਬੋਲੀ ਤਾਂ ਪਾ ਅਸੀਂ ਵੇੜੇ 'ਚ ਪੱਠੀ ਜਿਹਾ ਟੋਆ ਪਾ ਦੇਣਾ ਪੂਣੀਆਂ ਮੈਂ ਢਾਈ ਕੱਤੀਆਂ ਟੁੱਟ ਪੈਣੇ ਦਾ 15ਵਾਂ ਗੇੜਾ ਕੁੜੀਆਂ ਨੱਚਤਾਂ ਪਈਆਂ ਪਰ ਨਾਲੀ ਲੱਦੀ ਦਾ ਦਬਕਾ ਸੁਣਿਆ ਬਹੁਤ ਹੋ ਗਿਆ ਨਹੀਂ ਚਲੋ ਹੁਣ ਘਰੋ ਘਰੀ ਚਾਰ ਪੰਜ ਦਿਨਾਂ ਹੀ ਕੁਛ ਕਰਨਾ ਤੇ ਕੁੜੀਆਂ ਆਪਣੇ ਬਾਗ ਫੁੱਲਕਾਰੀਆਂ ਸਾਂਭਣ ਲੱਗ ਪਈਆਂ ਪੱਠੀ ਚੜੀ ਹੋਈ ਸੀ ਹਵੇਲੀ ਰਾਮ ਹਲਵਾਈ ਨੇ ਲੱਡੂ ਸ਼ੱਕਰਪਾਰੇ ਪਕੌੜੀਆਂ ਬਾਲੂ ਸ਼ਈਆਂ ਪਕਾ ਪਕਾ ਪ੍ਰਾਤਾਂ ਭਰਤੀਆਂ ਸੀ ਹਵੇਲੀ ਦੀ ਇੱਕ ਕੋਠੜੀ ਤਾਂ ਮਠਿਆਈ ਲਈ ਰੱਖਵੀਂ ਕਰਦੀ ਸੀ ਸਾਕ ਸਗੀਰਿਆਂ ਨੂੰ ਭਾਜੀ ਦੇਣ ਦਾ ਬੰਦੋਬਸਤ ਲੱਧੀ ਨੇ ਪੂਰਾ ਕੀਤਾ ਹੋਇਆ ਸੀ ਫੁੱਲਰਾਂ ਦੇ ਪੇਕੇ ਆ ਗਏ ਸਨ ਲੱਧੀ ਦੇ ਪੇਕੇਆਂ ਤੋਂ ਦੁੱਲੇ ਦੇ ਮਾਮੇ ਜੰਗਖਾਂ ਤੇ ਜਲਾਲਖਾਂ ਵੀ ਪਹੁੰਚ ਗਏ ਸਨ ਹਵੇਲੀ 'ਚ ਰੌਣਕਾਂ ਹੋ ਗਈਆਂ ਮੇਰੂ ਸੋਨੇ ਦੇ ਬਟਨਾਂ ਵਾਲਾ ਕੁੜਤਾ ਸਲਵਾਰ ਪਾਈ ਅੱਖਾਂ 'ਚ ਸੁਰਮਾ ਕੰਨਾਂ 'ਚ ਅਤਰ ਫਲੇਲ ਦੇ ਫੰਬੇ ਤੁੰਨੀ ਪਹਿਲਾਂ ਹੀ ਜਾਨੀ ਬਣਿਆ ਫਿਰਦਾ ਸੀ ਉਹਨੇ ਲੱਧੀ ਨੂੰ ਆਖ ਰੱਖਿਆ ਸੀ ਮਾਂ ਆ ਦੋ ਚਾਰ ਦਿਨ ਮੈਂਥੋਂ ਨਸ਼ੇ ਪੱਤੇ ਦਾ ਉਲਾਣਾ ਰੱਖੀ ਨਹੀਂ ਤਾਂ ਵਿਆਹ ਚ ਬੀ ਦਾ ਲੇਖਾ ਪਹਿ ਜਾਣਾ ਤੇ ਲੱਦੀ ਉਹਦਾ ਖਿਆਲ ਰੱਖ ਰਹੀ ਸੀ ਦੁੱਲੇ ਤੋਂ ਚੋਰੀ ਦਿਨ ਚੜ ਦੇ दारू ਦੀ ਟੋਲਣੀ ਤੇ ਪੋਸਤ ਦੀ ਪੋਟਲੀ ਉਹਦੇ ਸਹਰਾਣੇ ਜਾ ਰੱਖ ਲਈ ਇਹਨਾਂ ਦਿਨਾਂ ਚ ਮਹਿਰੂ ਪੂਰਾ ਖੜਿਆ ਹੋਇਆ ਸੀ ਉਹ ਆਪਣੇ ਆੜੀਆਂ ਨਾਲ ਚੋਲ ਮੋਲ ਵੀ ਕਰਦਾ ਮਹਿਰੂ ਨੂੰ ਛੇੜ ਦੇ ਮਹਿਰੂ ਦੇ ਤਾਂ ਅੱਲਾ ਨਹੀਂ ਸੀ ਯਾਦ ਇਹ ਕਾੜੀ ਨੇ ਘੁੰਤਰ ਛੱਡੀ ਮਹਿਰ ਖਾਨ ਪੱਟੀ ਤੂੰ ਚੱਲੇ ਆਂ ਭਤੀਏ ਨੂੰ ਵਿਆਹਣ ਤੇ ਜੋ ਉੱਥੇ ਕਿਸੇ ਪੁੱਛ ਲਿਆ ਨੂਰੇ ਨੂੰ ਤੇਰੇ ਤਾਏ ਦਾ ਨਿਕਾਹ ਹੋਇਆ ਕੀ ਦੱਸੇਂਗਾ ਨੂਰੇ ਕੀ ਦਸਨਾ ਮੈਂ ਇਹ ਗੋਹ ਕੇ ਆਖਾਂਗਾ ਮੇਰ ਖਾਨ ਤਾਂ ਛੜਾ ਹੀ ਐ ਜੇ ਕੋਈ ਛੋਰੀ ਕੱਢੋ ਤੇ ਆਖੋ ਮੇਰ ਖਾਨ ਪੱਟੀਵਾਲਦ ਫਰੀਦ ਖਾਨ ਪੱਟੀ ਨਿਕਾ ਲਈ ਰਾਜ਼ੀ ਐ ਤੇ ਮੈਂ ਹੱਕ ਮੇਰ ਵੀ ਪੂਰਾ ਦੇਉ ਜਿੰਨਾ ਮੰਗ ਲੈਣ ਤੇ ਰੰਨ ਨੂੰ ਮਖਾਣੇ ਸੋਗੀਆਂ ਬਦਾਮਾਂ ਦੀ ਤੋੜ ਕਾਈ ਨਹੀਂ ਰਹਿਣ ਦੇਣੀ ਸਾਰੇ ਹੱਸ ਪਏ ਮਾਮੇ ਵੀ ਹੱਸਣ ਲੱਗੇ ਇੱਕ ਹੋਰ ਜਣੇ ਨੇ ਗੰਭੀਰਤਾ ਦਾ ਨਾਟਕ ਕਰਦਿਆਂ ਪੁੱਛਿਆ ਵੀ ਮੇਰੂ ਸੱਚ ਦੱਸ ਜੇ ਤੇਰਾ ਨਿਕਾਹ ਹੋ ਜੇ ਆਖਿਆ ਤਾਂ ਹੈ ਕੰਜਰੋ ਮੈਂ ਤਾਂ ਰੰਨ ਦੇ ਪੈਰ ਭੁਏ ਭੁਏ ਨਹੀਂ ਪੈਣ ਦਿੰਦਾ ਪਰਖ ਕਰਨੀਓ ਤਾਂ ਕੋਈ ਆਪਣੀ ਭਨੇਵੀ ਭਤੀਜੀ ਨਾਲ ਗੰਢ ਧੁੱਪ ਕਰੋ ਮੇਰੀ ਭਾਵੇਂ ਅੰਨੀ ਹੋਵੇ ਭਾਵੇਂ ਕਾਣੀ ਹੋਵੇ ਭਾਵੇਂ ਬੋਲੀ ਗੁੰਗੀ ਹੋਵੇ ਮੈਂ ਤੇ ਝਟ ਆਖ ਦੇਣਾ ਕਬੂਲ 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 ਉਹਦੇ ਦੁਆਲੇ ਖੜਿਆ ਨੇ ਤਾੜੀਆਂ ਮਾਰੀਆਂ ਕਈਆਂ ਨੇ ਬੱਕਰੇ ਬੁਲਾਏ ਮੇਰੇ ਉੱਤੇਲੇ ਵਾਲੀ ਜੁੱਤੀ ਨੂੰ ਰੁਮਾਲ ਨਾਲ ਸਾਫ਼ ਕਰਨ ਲੱਗ ਪਿਆ ਨੂਰੇ ਨਮਾਈਆਂ ਪਾਉਣ ਵਾਲੇ ਸ਼ਗਨਾ ਪਿੱਛੋਂ ਨਾਨਕੀਆਂ ਦਾਦਕਿਆਂ ਦਾ ਮੇਲ ਮਿਹਣੋ ਮੇਣੀ ਹੁੰਦਾ ਪੂਰੇ ਜਲੌਚ ਸੀ ਦੋਹੀ ਪਾਸੇ ਹਾਸੜ ਪਈ ਹੋਈ ਸੀ ਤੇ ਨੰਦੀ ਮਰਾਸਨ ਲੱਡੂ ਜਲੇਬੀਆਂ ਸ਼ੱਕਰ ਪਾਰੇ ਪਕੌੜੀਆਂ ਦੇ ਥਾਲ ਚੁੱਕੀ ਮੇਲਣਾ ਚ ਊਰੀ ਵਾਂਗ ਘੁੱਕੀ ਫਿਰਦੀ ਸੀ ਇੱਕ ਨੁੱਕਰ ਚ ਨੈਣ ਤੇ ਅੱਲਾ ਰੱਖੀ ਭਾਂਡਿਆਂ ਦਾ ਵੱਡਾ ਢੇਰ ਮਾਂਜ ਰਹੀਆਂ ਸਨ ਸਾਖਸ ਕੀਰੀਆਂ ਨਾਲ ਹਵੇਲੀ ਦਾ ਵਿਹੜਾ ਭਰਿਆ ਹੋਇਆ ਸੀ ਫੁੱਲਰਾਂ ਦੇ ਪੇਕੇ ਪੂਰੀ ਚੜ੍ਹਾਈ ਨਾਲ ਦੋ ਊਠ ਗੱਡੀਆਂ ਉੱਪਰ ਆਏ ਸਨ ਬਰਾਤ ਚੜ੍ਹਨ ਵਾਲੇ ਦਿਨ ਸਾਰੇ ਪੈਰ ਦੇ ਤੜਕੇ ਉੱਠ ਪਏ ਦੁੱਲੇ ਦੇ ਮਾਮੇ ਸਾਜਰੀ ਨਹਾਉਣ ਧੋਣ ਲੱਗ ਪਏ ਇੱਕ ਵੱਡੇ ਕੜਾਈ 'ਚ ਮਹਿਰੇ ਤੇ ਫੱਤੂ ਦੇ ਪਾਣੀ ਭਰ ਦਿੱਤਾ ਸੀ ਹਰ ਕੋਈ ਪਾਣੀ ਮੁਕਕਣ ਤੋਂ ਪਹਿਲਾਂ ਪਹਿਲਾਂ ਨਹਾ ਕੇ ਤਿਆਰ ਹੋਣ ਦੀ ਤਾਕ ਵਿੱਚ ਸੀ ਕੁਝ ਪੁਰਾਣੇ ਤਾਂ ਦਰਿਆਵਲ ਚਲੇ ਗਏ ਸੀ ਦੁੱਲੇ ਦੇ ਮਾਮਿਆਂ ਪਹਿਲਾਂ ਹੀ ਸੁੱਖੇ ਕੀ ਜਾ ਕੇ ਲਲਾਰੀ ਪਾਸੋਂ ਪਕਦਾ ਰੰਗਾ ਕੇ ਮਾਵਲੋ ਵਾਲੇ ਹੋਇਆ ਸੀ ਇਧਰ ਫੁੱਲ ਰਾਨੀ ਆਪ ਹੀ ਹਵੇਲੀ ਰਾਮ ਦੀ ਹੱਟੀ ਤੋਂ ਰੰਗ ਲਿਆ ਕੇ ਪੱਗਾਂ ਰੰਗ ਦਿੱਤੀਆਂ ਸਨ ਆਟਾ ਬਰੀਕ ਕਪੜੇ 'ਚ ਛਾਣ ਕੇ ਮਾਵਾ ਤਿਆਰ ਕਰ ਲਿਆ ਸੀ ਅੱਜ ਤਿਆਰ ਹੋਏ ਜਾਂਦੀਆਂ ਦੀਆਂ ਗੁਲਾਬੀ ਹਰੀਆਂ ਹਲਦੀ ਰੰਗੀਆਂ ਪੱਗਾਂ ਦੇ ਸ਼ਮਲੇ ਹਵੇਲੀ ਦੇ ਵੇੜੇ 'ਚ ਘੁੰਮਦੇ ਆਏ ਉਹ ਲਹਿਰਾ ਰਹੇ ਸਨ ਜਿਵੇਂ ਕਬੂਤਰ ਰੰਗ ਕਰਕੇ ਛੱਡ ਦਿੱਤੇ ਹੋਣ ਗਾਣਾ ਲੋਹਾਰ ਆਪਣਾ ਰੱਥ ਸ਼ਿੰਗਾਰ ਕੇ ਲੈ ਆਏ ਸੀ ਉਹਦੇ ਬਲਦਾਂ ਉੱਪਰ ਪਾਈ ਰੇਸ਼ਮੀ ਚੁੱਲ੍ਹੇ ਤੇ ਤੇਲ ਲਾ ਕੇ ਚੋਪੜੇ ਬਲਦਾਂ ਦੇ ਸਿੰਘ ਚਮਕ ਰਹੇ ਸਨ ਘੋੜੇ ਘੋੜੀਆਂ ਉੱਪਰ ਕਾਠੀਆਂ ਕੱਸੀਆਂ ਜਾ ਰਹੀਆਂ ਸਨ ਅੱਜ ਦੇ ਮੌਕੇ ਲਈ ਵਿਸ਼ੇਸ਼ ਤੌਰ ਤੇ ਲੋਗੜੀ ਤੇ ਫੁੱਲਾਂ ਨਾਲ ਸਜਾਈਆਂ ਊਠਾਂ ਦੀ ਮਹਾਰਾ ਫੜੀ ਬਰਾਤੀ ਤਿਆਰ ਖੜੇ ਸਨ ਊਠਾਂ ਤੇ ਬਲਦਾਂ ਨੂੰ ਜਿਵੇਂ ਪਤਾ ਹੋਵੇ ਉਹ ਵੀ ਬਾਰ ਬਾਰ ਸਿਰ ਮਾਰ ਕੇ ਗਲਾਂ 'ਚ ਪਾਈਆਂ ਹਮੇਲਾਂ ਤੇ ਟੱਲੀਆਂ ਟਣਕਾਉਂਦੇ ਆਪਣੀ ਹੋਂਦ ਜਿਤਾ ਰਹੇ ਸਨ ਊਠ ਮਸਤੀ 'ਚ ਮੱਗੇ ਕੱਢ ਰਹੇ ਸਨ ਉਧਰ ਹਵੇਲੀ 'ਚ ਨੂਰੇ ਦੀ ਨਹੀਂ ਤੋ ਇਹਦੀ ਰਸਮ ਕਰਦੀਆਂ ਮਿਲਣਾ ਰਾਜੇ ਦਾ ਬੇਟੜਾ ਨਾ ਤੜਾਵੇ ਉਹਨੇ ਡੋਲਿਆ ਪਾਣੀ ਦੇ ਬੋਲ ਕੱਢ ਰਹੀਆਂ ਸਨ ਵਟਨਾ ਮਲਿਆ ਜਾ ਚੁੱਕਾ ਸੀ ਤੇ ਇਸ ਵੇਲੇ ਦੇ ਨਾਲ ਮਾਮਾ ਲੋੜੀਂਦਾ ਗਾ ਕੇ ਉਹਨੂੰ ਆਪਣੇ ਫਰਜ਼ਾਂ ਤੋਂ ਜਾਣੂ ਕਰਵਾਉਣ ਲਈ ਸੁਚੇਤ ਕੀਤਾ ਜਾ ਰਿਹਾ ਸੀ ਪਿੰਡੀ ਦੇ ਬੱਚੇ ਬੁੱਢੇ ਜਵਾਨ ਨੂਰੇ ਦੀ ਜੰਝ ਚੜਦੀ ਵੇਖਣ ਆਏ ਸਨ ਤੀਵੀਆਂ ਤੇ ਕੁੜੀਆਂ ਘਰਾਂ ਦੀਆਂ ਛੱਤਾਂ ਉੱਪਰੋਂ ਦੀਆਂ ਛੋਟੀਆਂ ਕੰਨਾਂ ਦੇ ਬਨੇਰਿਆਂ ਉੱਪਰੋਂ ਦੀ ਉੱਲਾ ਰੋਟਲਾ ਰਵੇਖ ਰਹੀਆਂ ਸਨ ਕੁਝ ਖਾਸ ਜਣੇ ਮਹਿਰੂ ਦੀ ਚੜ੍ਹਾਈ ਵੇਖਣ ਆਏ ਸਨ ਕੰਨਾਚਾਤਰ ਫਲੇਲ ਦੇ ਖੰਬੇ ਤੁਨੀ ਕੁੰਡੀਆਂ ਨੋਕਾਂ ਵਾਲੀ ਕੱਢਵੀ ਚਿਰੜ ਚੂ ਚਿਰੜ ਚੂ ਕਰਦੀ ਜੁੱਤੀ ਪਾਈ ਮਹਿਰੂ ਆਪਣੇ ਰਾਹ ਦੇ ਨਸ਼ੇ ਪੱਤੇ ਜਮਾ ਕਰਨ ਦੇ ਜੁਗਾਰ ਸੀ ਉਹ ਬਾਰ ਬਾਰ ਲੱਦੀ ਨੂੰ ਵੀ ਆਖ ਰਿਹਾ ਸੀ ਜਿੱਥੇ ਮੇਰਾ ਨਸ਼ਾ ਮੁੱਕ ਗਿਆ ਮੈਂ ਉੱਥੇ ਹੀ ਵਾਪਸ ਆਉਣਾ ਵੇਸਾ ਰਾ ਕੁਛ ਮਾਂ ਤੋਂ ਹੀ ਮੰਗੀ ਜਾਏਗਾ ਕਿ ਆਪੂੰ ਵੀ ਹੱਥ ਪੱਲਾ ਮਾਰੇਗਾ ਕਦੀ ਜਾ ਵੇਖ ਅੰਦਰ ਅੱਜ ਮੈਂ ਰੋਕਦੀ ਨਹੀਂ ਤੈਨੂੰ ਅੰਦਰ ਗਿਆ ਤਾਂ ਦੁੱਲਾ ਕੁਝ ਨਹੀਂ ਆਖਦਾ ਉਹ ਵੀ ਮੈਂ ਆਖ ਦਿਆਂਗੀ ਬਹੂ ਘਰ ਆਣ ਤੱਕ ਕੁਝ ਨਹੀਂ ਆਖਣਾ ਮੇਰੂ ਨੂੰ ਤੇ ਸਭਨਾ ਵੇਖਿਆ ਕੁਝ ਦਿਨ ਬਾਅਦ ਮੇਰੂ ਕੱਚ ਵਿੱਚ ਫੁੱਲਾਂ ਵਾਲਾ ਝੋਲਾ ਦਬਾਈ ਪੂਰੀ ਚੜ੍ਹ ਦੀ ਕਲਾ ਚ ਬਰਾਤੀਆਂ ਨੂੰ ਆਖ ਰਿਆ ਸੀ ਤੁਰਪੋ ਬਈ ਹੁਣ ਵੇਲੇ ਨਾਲ ਜੇ ਧੁੱਪ ਪੈ ਗਈਆਂ ਮੈਨੂੰ ਸਰੀਰ ਫੇਰ ਖੜਾ ਕਰਨਾ ਪੈਣਾ ਹੁਣ ਤਾਂ ਜੇ ਆਖੂ ਮੈਂ ਅਗਲਾ ਪੈਰ ਧੁਰ ਨੂਰੇ ਦੇ ਸੌਰੀ ਜਾ ਟਕਾਣਾ ਤੇ ਗੱਡਿਆਂ ਦੇ ਧੁਰਿਆਂ ਨੂੰ ਤੇਲ ਦਿੱਤਾ ਗਿਆ ਉਠਾ ਨੂੰ ਇੱਕ ਵਾਰੀ ਫੇਰ ਪਾਣੀ ਦਿਖਾਇਆ ਗਿਆ ਕੋੜੇ-ਕੋੜੀਆਂ ਨੂੰ ਛੋਲੇ ਘਾ ਦਾਣਾ ਪਾ ਕੇ ਉਹਨਾਂ ਦੀ ਤਸੱਲੀ ਕਰਾਈ ਗਈ। ਫਿਰ ਦੋਹਿਆਂ ਤੇ ਗੀਤਾਂ ਦੀ ਗੂੰਜ ਵਿੱਚ ਸੇਰੇ ਬੰਨੀ ਲਾੜਾ ਬਣਿਆ। ਨੂਰਾ মিয়া ਖੈਰ ਦੀ ਦਰਗਾਹ ਤੇ ਆਪਣੇ ਬੇਲੀਆਂ ਰਿਸ਼ਤੇਦਾਰਾਂ ਤੇ ਹੋਰ ਸਕੇ ਸੰਬੰਧੀਆਂ 'ਚ ਘਿਰਿਆ। ਸਜਦਾ ਕਰਨ ਤੇ ਦੁਆਵਾਂ ਲੈਣ ਲਈ ਰਵਾਨਾ ਹੋਇਆ। ਇਸ ਵੇਲੇ ਪਿੰਡੀ ਦਾ ਬਾਜੀਗਰ ਲਗਾਤਾਰ ਢੋਲ ਵਜਾ ਕੇ ਵਿਆਹ ਦੇ ਮਾਹੌਲ ਨੂੰ ਰੌਣਕੀਲਾ ਬਣਾਉਂਦਾ ਰਿਹਾ। ਇਸ ਰੋਲੇ-ਗੋਲੇ ਤੇ ਭੀੜ ਭੜਕ ਕੇ ਚ ਦੁੱਲਾ ਫੱਤੂ ਮਰਾਸੀ ਦੀ ਬਾਹ ਫੜ ਕੇ ਇੱਕ ਪਾਸੇ ਲੈ ਗਿਆ। ਇਹਤਨੂੰ ਕੰਮ ਆਖਿਆ ਸੀ ਉਹਨੇ ਗੁੱਜਾ ਝਾਕਦੇ ਆ ਫੱਤੂ ਤੋਂ ਪੁੱਛਿਆ ਕਿਹੜਾ ਸਰਦਾਰ ਫੱਤੂ ਦੀ ਆਦਤ ਤਾਂ ਅੱਖ ਦੱਬੀ ਗਈ ਤੈਨੂੰ ਆਖਿਆ ਸੀ ਕੋਠਿਆਂ 'ਚ ਕੁਝ ਪੁੱਜਦਾ ਕਰਨਾ ਹੀ ਵੇਲੇ ਸੀ ਕਰ ਆਇਆ ਸਰਦਾਰ ਮਠਿਆਈ ਦੀ ਵੱਡੀ ਧੋਣੀ ਭਰ ਕੇ ਛਾੜਨਾ ਕਿਸੇ ਨੂੰ ਖਬਰ ਤਾਂ ਨਹੀਂ ਹੋਈ ਮੈਂ ਹਵੇਲੀ ਦੇ ਪਿੱਛੇੋਂ ਪਿਛਲੇ ਬੂਹਿਆਂ ਨਿਕਲਿਆ ਤੇ ਫਿਰ ਫੱਤੂ ਨੂੰ ਕੀਨੇ ਰੋਕਣਾ ਸੀ ਨੂਰਾ ਆਖਿਆ ਕੁਝ ਗੁੱਸੇ 'ਚ ਲੱਗਦੀ ਸੀ ਪਹਿਲਾਂ ਆਂਦੀ ਲਈ ਲਈ ਜਾ ਮੁੜ ਕੇ ਕੁਝ ਨਹੀਂ ਲੁੜਿੰਦਾ ਫਿਰ ਰੱਖ ਵੀ ਲਈ ਠੀਕ ਹੈ ਜਾ ਕੰਮ ਕਰ ਜਿਹੜਾ ਕਰਦਾ ਹੈ ਦੁੱਲੇ ਦੇ ਚਿਹਰੇ ਤੇ ਤਸੱਲੀ ਦੀ ਝਲਕੀ ਫਿਰ ਉਹ ਬਰਾਤਿਆਂ ਨੂੰ ਇਕੱਠੇ ਕਰਨ ਲੱਗਾ ਤੇ ਜਦੋਂ ਦੁੱਲਾ ਪਲਾਕੀ ਮਾਰ ਕੇ ਆਪਣੀ ਘੋੜੀ ਉੱਪਰ ਬੈਠਾ ਤਾਂ ਮੱਛਰੀ ਘੋੜੀ ਦੋਵੇਂ ਅਗਲੇ ਪੈਰ ਹਵਾ ਚ ਉਛਾਲ ਕੇ ਹਿਣਕੀ ਜਿਵੇਂ ਆਖਰੀ ਹੋਵੇ ਨੂਰੇ ਦੇ ਨਿਕਾਹ ਦਾ ਮੈਨੂੰ ਵੀ ਚਾਹੀ ਗਾਜੇ ਵਾਜਿਆਂ ਨਾਲ ਬਰਾਤ ਰਵਾਨਾ ਹੋਈ ਲੱਦੀ ਨੇ ਬਰਾਤ ਤੋਰ ਕੇ ਅੱਲਾਹ ਤਾਲਾ ਤੋਂ ਰਹਿਮਤਾ ਮੰਗੀਆ ਦੁੱਲਾ ਤੇ ਉਹਦੇ ਸਾਥੀ ਪੂਰੀ ਜ਼ਿੰਮੇਵਾਰੀ ਨਾਲ ਬਰਾਤਿਆਂ ਦਾ ਖਿਆਲ ਰੱਖ ਰਹੇ ਸਨ ਕੁੱਲਰਾਂ ਉਹਦੀਆਂ ਪਰਜਾਈਆਂ ਧੀਆਂ ਪਿੰਡੀ ਦੀਆਂ ਕੁੜੀਆਂ ਤੀਵੀਆਂ ਤੇ ਹੋਰ ਮੇਲਣਾ ਜੰਝ ਤੋੜ ਕੇ ਹਵੇਲੀ ਦੇ ਵੇੜੇ 'ਚ ਨਸੀਬਾਂ ਵਾਲਿਆਂ ਦੇ ਹੋ ਗਏ ਕਾਰਜ ਪੂਰੇ ਬੋਲੀ ਪਾ ਕੇ ਗਿੱਧਾ ਪਾਉਣ ਲੱਗੇ ਆਂ ਅੱਜ ਤਾਂ ਲੱਦੀ ਵੀ ਸਿਰ ਉੱਪਰ ਦੂਰੀ ਚਾਦਰ ਲਈ ਬਾਹਵ ਲਾਰ ਕੇ ਢੇੜਾ ਦੇਣ ਲੱਗੀ ਦੁੱਲਾ ਭਾਵੇਂ ਬਰਾਤੀ ਬਣਿਆ ਹੋਇਆ ਸੀ ਪਰ ਉਹਦੇ ਅੰਦਰ ਭਾਂਬੜ ਬਲ ਰਹੇ ਸਨ ਜੇ ਮਾਂ ਨਾਲ ਨੂਰੇ ਦੇ ਨਿਕਾਹ ਤੱਕ ਕੋਈ ਹਰਕਤ ਨਾ ਕਰਨ ਦਾ ਵਾਅਦਾ ਨਾ ਕੀਤਾ ਹੁੰਦਾ ਹੁਣ ਤੱਕ ਤਾਂ ਮੈਂ ਕਈ ਥਾਈਂ ਪਰਥੂ ਪਾ ਦੇਣੀ ਸੀ ਕੋਈ ਗੱਲ ਨਹੀਂ ਨਿਕਾਸ ਸਿਰੇ ਚੜ ਜਾਏ ਫੇਰ ਸੋਚਦੇ ਆਂ ਵਾਈ ਬੀਜੀ ਦਾ ਲੇਖਾ ਕੀ ਧੋਕੀ ਧੋ ਲੈਣਾ ਹੈ ਹਾਜੀ ਮੀਆਂ ਚਿਰਾਗਦੀਨ ਨੂੰ ਮਿਲਣ ਦੀ ਬੜੀ ਲੋੜ ਏ ਤੇ ਛਣਕਦੀਆਂ ਕੁੰਗਰਾਲਾਂ ਟੁਣਕਦੀਆਂ ਟੱਲੀਆਂ ਤੇ ਬਰਾਤੀਆਂ ਦੀ ਭੀੜ ਵਿੱਚ ਵੀ ਦੁੱਲਾ ਜਿਵੇਂ ਕਲ ਮੁਕਲਾ ਤੁਰਿਆ ਜਾ ਰਿਹਾ ਸੀ ਅੰਗ 8 ਦੁੱਲੇ ਦੇ ਘਰ ਨੂੰ ਆ ਗਈ ਸੀ ਸਭ ਸਕੇ ਸਬੰਧੀ ਮਾਮੇ ਫੁੱਫੜ ਭੂਆ ਲੱਦੀ ਤੇ ਫੁੱਲਰਾ ਨੂੰ ਮੁਬਾਰਕਾਂ ਦੀਆਂ ਝੜੀਆਂ ਲਾ ਕੇ ਵਿਦਾ ਹੋ ਗਏ ਸਨ ਹਵੇਲੀ ਦਾ ਰੰਗ ਢੰਗ ਸਹਿਜ ਹੁੰਦਾ ਜਾ ਰਿਹਾ ਸੀ ਨਿਕਾਹ ਦੀਆਂ ਸਭ ਰੱਖਾਂ ਮਨੋਤਾਂ ਸ਼ਗਨ ਤੇ ਰਸਮਾਂ ਪੂਰੀਆਂ ਹੋ ਚੁੱਕੀਆਂ ਸਨ ਲੱਦੀ ਨੇ ਵੇਖਿਆ ਮਠਿਆਈ ਵਾਲੀ ਕੋਠੜੀ ਚ ਅਜੇ ਵੀ ਥਾਲ ਪਰਾਤਾਂ ਭਰੇ ਪਏ ਸਨ ਇੱਕ ਵੱਡੇ ਪਲੰਗ ਤੇ ਵਿਛਾਈ ਖੇਸ ਉੱਪਰ ਲੱਡੂਆਂ ਦਾ ਢੇਰ ਪਿਆ ਸੀ ਇੱਥਾਂ ਲਿਪੇ ਸਵਾਰੇ ਕੱਚੇ ਫਰਸ਼ ਉੱਤੇ ਸ਼ੱਕਰ ਪਾਰੇ ਪਕੌੜੀਆਂ ਥਾਂ ਥਾਂ ਖਿਲ ਰਹੀਆਂ ਸਨ ਜਿਉਣੇ ਦੀ ਅੱਲਾ ਰੱਖੀ ਨੂੰ ਦੇਣ ਲਈ ਲੱਦੀ ਖਿਲੀ ਮਠਿਆਈ ਸਾਂਭਣ ਲੱਗੀ ਕੁਝ ਦੇਰ ਬਾਅਦ ਲੱਦੀ ਵੇੜੇ ਚਾਈ ਤਾਂ ਦੁੱਲਾ ਮਾਂ ਦੀਆਂ ਅੱਖਾਂ 'ਚ ਬੰਗਾਰ ਨਾਲ ਤੱਕਣ ਲੱਗਾ ਲੱਦੀ ਜਾਣਦੀ ਸੀ ਘਰ ਰਹਿ ਕੇ ਹੁਣ ਖਿਜਿਆ ਤੇ ਅੱਕਿਆ ਹੋਇਆ ਤੇ ਝਿੜੀਵਲ ਜਾਣ ਲਈ ਕਾਲਾ ਪਿਆ ਹੋਇਆ ਜਦੋਂ ਲੱਦੀ ਨੇੜੇ ਆਈ ਤਾਂ ਦੁੱਲੇ ਆਖਿਆ ਦੁੱਲਾ ਹੁਣ ਤੇਰੇ ਕੋਲਾਂ ਤੋਂ ਬਾਹਰ ਹੀ ਹੁਣ ਹਵੇਲੀ ਸਾਹਬ ਆਪਣੀ ਵੇਨਾ ਸੋਹਣਿਆ ਸਵਾ ਮਹੀਨਾ ਤਾਂ ਪੂਰਾ ਹੋਣ ਦੇ ਇਹ ਕੋਈ ਸ਼ਰਤ ਨਹੀਂ ਸੀ ਮਾਂ ਤੇਰੇ ਨਾਲ ਤੂੰ ਨਿਕਾਹ ਤੱਕ ਰੋਕਿਆ ਸਹੀ ਤੇ ਦੁੱਲੇ ਤੇਰੀ ਗੱਲ ਪੁਗਾ ਦਿੱਤੀ ਹੁਣ ਨਵੀਂ ਬੋਟੀ ਘਰ ਆਈ ਐਵੇਂ ਵਾਧੂ ਜਿੱਦ ਕਰਕੇ ਉਹਦੇ ਸਾਹਮਣੇ ਕੋਈ ਝੱਜੂ ਨਾ ਪਾਈ ਤੁਸੀਂ ਆਪਣਾ ਕੰਮ ਕਰੋ ਤੇ ਮੈਨੂੰ ਆਪਣਾ ਕਰਨ ਦਿਓ ਲੱਦੀ ਕੀ ਆਖਦੀ ਉਹ ਤਾਂ ਦੁੱਲੇ ਦੇ ਬਦਲੇ ਤੇਗਰਾ ਮਲ ਵੇਖਦੀ ਰਹਿ ਗਈ ਪਿੰਡੀ ਉੱਪਰ ਸੂਰਜ ਹੌਲੀ-ਹੌਲੀ ਉਦੇ ਹੋ ਰਿਹਾ ਸੀ ਪੂਰਬ ਦੀ ਕੁੱਖ ਵਿੱਚ ਸੰਧੂਰੀ ਰੰਗ ਗੂੜਾ ਹੋਣ ਲੱਗਾ ਪਿੰਡੀ ਦੇ ਟਾਵੇਂ-ਟਾਵੇਂ ਲੋਕ ਨਿਆਈਆਂ ਦੇ ਖੇਤਾਂ ਵੱਲ ਜਾਂਦੇ ਦਿਸਣ ਲੱਗੇ ਰਮਜ਼ੇ ਦਾ ਵੱਡਾ ਭਰਾ ਸੈਦਾ ਮੋਢੇ ਉੱਪਰ ਹਲ ਰੱਖੀ ਬਲਦਾਂ ਦੀ ਜੋੜੀ ਅੱਗੇ ਲਾਈ ਬੱਤਰ ਹੋਏ ਖੇਤ ਨੂੰ ਵਾਹਣ ਚੱਲਿਆ ਸੀ ਆਲੂ ਨੇ ਛੱਡੁੱਡੀਆਂ ਪੰਛੀਆਂ ਦੀਆਂ ਡਾਰਾਂ ਚੋਗਾ ਝੁਗਣ ਦੀ ਆਪਣੀ ਸਫਰ ਦੇ ਰਾਹ ਪੈ ਗਈਆਂ ਸਨ ਸੱਜਰੇ ਉੱਠੇ ਪਿੰਡੀ ਦੇ ਕੁਝ ਲੋਕਾਂ ਨੇ ਵੇਖਿਆ ਦੁੱਲਾ ਸੁਵਕਤੇ ਹਾਜੀ ਮੀਆਂ ਚਿਰਾਗਦੀਨ ਦੇ ਘਰ ਵੱਲ ਜਾ ਰਿਹਾ ਸੀ ਹੈਰਾਨ ਹੋ ਕੇ ਕੁਝ ਲੋਕਾਂ ਨੇ ਤੁਰੇ ਜਾਂਦੇ ਦੁੱਲੇ ਵੱਲ ਵੇਖਿਆ ਫਿਰ ਆਪਣੀ ਕਮੀ ਤੰਦੀ ਜਾ ਲੱਗੀ ਫਜ਼ਰ ਦੀ ਨਮਾਜ਼ ਵੇਲੇ ਮੌਲਵੀ ਦੀ ਬਾਗ ਮੱਦਮ ਜੀ ਸੁਣੀ ਦੁੱਲੇ ਨੂੰ ਉਹਨੇ ਵਾਰੀ ਵਾਰੀ ਦੋਵੇਂ ਕੰਨ ਫੜੇ ਜਿਵੇਂ ਖੁਦਾ ਤੋਂ ਖਿਵਾ ਮੰਗੀ ਹੋਵੇ ਫਗਣ ਮਹੀਨੇ ਦੀ ਵਗਦੀ ਠੰਡੀ ਪਾਉਣ ਦੁੱਲੇ ਅੰਦਰਲੀ ਤਪਸ਼ ਨੂੰ ਸਕੂਨ ਦਿੰਦੀ ਜਾਪੀ ਉਹ ਹਾਜੀ ਮੀਆਂ ਦੀ ਨਮਾਜ਼ ਦਾ ਵੇਲਾ ਸੋਚ ਕੇ ਖੇਤਾਂ ਵੱਲ ਨਿਕਲ ਗਿਆ ਦੁੱਲਾ ਜਦ ਮੁੜਿਆ ਸੂਰਜ ਗਿੱਠ ਕੂਚਾ ਹੋ ਗਿਆ ਸੀ ਹਾਜੀ ਦੇ ਬੂਏ ਅੱਗੇ ਆ ਕੇ ਉਹਨੇ ਹਾਕ ਮਾਰ ਕੇ ਕੁੰਡਾ ਖੜਕਾਇਆ ਹਾਜੀ ਚਿਰਾਗਦੀਨ ਦੇ ਪੋਤੇ ਨੇ ਬੂਆ ਖੋਲਿਆ ਸ਼ੇਰਾ ਹਾਜੀ ਬਾਬੇ ਨੂੰ ਤਾਂ ਬਾਹਰ ਘੱਲ ਜ਼ਰਾ ਪਿੱਛੇ ਮੁੜਦਾ ਮੁੰਡਾ ਬੂਆ ਟੋ ਗਿਆ ਕੁਝ ਧੇਰ ਬਾਅਦ ਹਾਜੀ ਚਿਰਾਗਦੀਨ ਹੱਥ 'ਚ ਤਸਬੀਹ ਫੜੀ ਬਾਹਰ ਆਇਆ ਸਲਾਮ ਆਖਨਾ ਬਾਬਾ ਦੁਲ੍ਹਾ ਦਾ ਝੁੱਕ ਗਿਆ ਸਲਾਮ ਦਾ ਜਵਾਬ ਦਿੰਦੇ ਆ ਹਾਜੀ ਨੇ ਪੁੱਛਿਆ ਫਜ਼ਰ ਵੇਲੇ ਕੀ ਭੀੜਾਂ ਬਣੀਆਂ ਦੁਲ੍ਹਾ ਸਲਾਮ ਕਰਨ ਚਲਾ ਆ ਬਾਬਾ ਅੰਦਰ ਲੰਗਾ ਹਾਜੀ ਮੀਆਂ ਨੇ ਅੱਦਾ ਬੂਆ ਖੋਲ ਕੇ ਦੁਲੇ ਨੂੰ ਅੰਦਰ ਲੰਗਾਇਆ ਖੱਬੇ ਹੱਥ ਪਏ ਤਖਤ ਪੋਸ਼ ਉੱਤੇ ਬੈਠ ਕੇ ਦੋਵੇਂ ਜਨਾਨ ਖਾਨੇ ਵਾਲੇ ਪਾਸੇ ਲਮਕਦੀਆਂ ਖਸਦੀਆਂ ਸਫਾਂ ਪਿੱਛੇ ਖੜਾ ਕੋਈ ਕੁਝ ਪੱਲੇ ਨਾਲ ਵਲ ਵੇਖਦਾ ਰਿਹਾ ਫਿਰ ਅੰਦਰ ਹੀ ਲੋਪ ਹੋ ਗਿਆ ਬਾਬਾ ਅੱਜ ਕੱਲ੍ਹ ਰਾਤੀ ਮੈਨੂੰ ਨੀਂਦਰ ਨਹੀਂ ਪੈਂਦੀ। ਹਾਜੀ ਨੇ ਦੁੱਲੇ ਦੇ ਚਿਹਰੇ ਵੱਲ ਵੇਖਿਆ ਉਹਨੂੰ ਕੁਝ ਬਧੇਰੇ ਹੀ ਪਰੇਸ਼ਾਨ ਦਿਸਿਆ। ਪੁੱਛਿਆ ਨਿਕਾਹ 'ਚ ਤਾਂ ਕੋਈ ਗੜਬੜ ਨਹੀਂ ਹੋਈ। ਨਿਕਾਹ ਤਾਂ ਅੱਲਾ ਦੀ ਮਿਹਰ ਨਾਲ ਠੀਕ ਰਿਹਾ ਬਾਬਾ। ਫਿਰ ਹੋਰ ਕੀ ਆਣ ਬੱਗੀ ਬਰਖੁਰਦਾਰ? ਪੁੱਛ ਕੇ ਚਿਰਾਗ ਦੀਨ ਤਸਬੀਹ ਫੇਰਨ ਲੱਗਾ। ਕੁਝ ਸਵਾਲ ਸਿਰ 'ਚ ਪਾਉਂਦੇ ਪਏ ਨਹੀਂ। ਇਹਨਾਂ ਦੇ ਜਵਾਬ ਲੱਭਣ ਆਇਆ ਹਾਂ। ਹਾਜੀ ਬਾਬਾ ਤੇਰੇ ਬਿਨ ਹੋਰ ਕਿਸੇ ਨਹੀਂ ਦੱਸਣੇ। ਮੈਂ ਦੱਸਣ ਲਾਇਕ ਹੋਇਆ ਤੇ ਜ਼ਰੂਰ ਦੱਸਾਂਗਾ ਬਰਖੁਰਦਾਰ। ਟਾਲ ਮਟੋਲ ਨਹੀਂ ਕਰਨੀ ਬਾਬਾ ਮੈਨੂੰ ਆਖਰੀ ਜਵਾਬ ਚਾਹੀਦੇ ਨੇ ਦੁੱਲਿਆ ਕਿਸੇ ਵੀ ਸਵਾਲ ਦਾ ਆਖਰੀ ਜਵਾਬ ਨਹੀਂ ਹੁੰਦਾ ਤੂੰ ਪੁੱਛ ਜੋ ਪੁੱਛਣਾ ਈ ਜਿੰਨਾ ਕੁ ਮੈਨੂੰ ਪਤਾ ਹੋਇਆ ਹਾਜ਼ਰ ਨਾਜ਼ਰ ਏ ਸਹੀ ਦੱਸਾਂਗਾ ਤੇਰੇ ਨਾਲ ਤਾਂ ਮੈਂ ਪਹਿਲਾਂ ਵੀ ਕਦੀ ਓਲਾ ਨਹੀਂ ਰੱਖਿਆ ਪੁੱਤਰਾ ਪਹਿਲਾਂ ਇਹ ਦੱਸ ਲੱਸੀ ਪੀਣੀ ਓ ਕਿ ਸ਼ਰਬਤ ਆਕਾ ਨਹੀਂ ਬਾਬਾ ਉਧਰ ਹਵੇਲੀ ਚ ਤੇਰਾ ਹੀ ਏ ਹੁਣੇ-ਹੁਣੇ ਪੀ ਕੇ ਆਇਆ ਵਾਂ ਕਾਈ ਲੋੜ ਨਹੀਂ ਕੋਈ ਵੀ ਤਾਂ ਮੰਗ ਲਾਂਗਾ ਇਸ ਘਰ ਨੂੰ ਆਪਣਾ ਹੀ ਸਮਝਣਾ ਵਾ ਤਾਕ ਕੀ ਪੁੱਛਣਾ ਏ हां जी बाबा मां ਆਖਦੀ ਐ اکبر ਬਾਦਸ਼ਾ ਦਾ ਪੁੱਤਰ ਉਹਦਾ ਦੁੱਧ ਚੁੰਘਦਾ ਰਿਹਾ ਸਹੀ ਐ ਪੁੱਤਰ ਬਾਦਸ਼ਾ ਦੇ ਮਹਿਲੇ ਦੁੱਧ ਦੀ ਥੋੜ੍ਹ ਹੋਈ ਤਾਜੇ ਬੇ ਦੁੱਧ ਦੀ ਥੋੜ੍ਹ ਕਾਇ ਨਹੀਂ ਹੋਣੀ ਬਰਖੁਰਦਾਰਾ ਇਹ ਕੋਈ ਤਖਤ ਦੀ ਸਿਆਸਤ ਹੋਣੀ ਤੇ ਮੈਂ ਏ ਢਾਕਲਮੰਦ ਨਹੀਂ ਹੂੰ ਬਾਬਾ ਤਫਸੀਲ ਨਾਲ ਦੱਸੇ ਤਾਂ ਜਾਣਾ ਢਾੜੇ ਮਾਰਨੇ ਖੋਆਂ ਕਰਨੀਆਂ ਜਾਂ ਡਾਂਗ ਵੋਣੀ ਹੋਰ ਗੱਲ ਹੀ ਦੁਲਿਆ ਦੁਨੀਆਦਾਰੀ ਪਰਖਣੀ ਹੋਰ ਗੱਲ ਹੀ ਚਰਾਗਦੀਨ ਲੰਮੀ ਸਫੈਦ ਦਾੜੀ ਉੱਪਰ ਹੱਥ ਫੇਰਦੇ ਆ ਫਿੱਕਾ ਜਿਹਾ ਮੁਸਕਰਾਇਆ ਬਸੇ ਹੀ ਉਹ ਦੁਨੀਆਦਾਰੀ ਪਰਖਣੀ ਨਹੀਂ ਆਈ ਦੁੱਲੇ ਨੂੰ ਤਾਈਆਂ ਤੋਂ ਫਜ਼ਰ ਵੇਲੇ ਤੇਰੇ ਕੋਲ ਆਇਆ ਤੇਰੇ ਦਾਦਾ ਬਿਜਲੀ ਖਾਨ ਦੀ ਮੇਰੇ ਨਾਲ ਹੁੱਕੇ ਦੀ ਸਾਂਝ ਸੀ ਦੁੱਲਿਆ ਪਿੰਡੀ ਦੇ ਚੌਧਰੀ ਉਦੋਂ ਵੀ ਹੈਸਨ ਤਖਤ ਲੋਹਾਰ ਦੇ ਮੁਖਬਰ ਤੇ ਹੁਣ ਵੀ ਹੈਗੇ ਨੇ ਇਹ ਚੌਧਰੀਏ ਰਾਜੇ ਹਾਕਮ ਇੱਕ ਦੂਜੇ ਦੇ ਬਿਰਾ ਹੁੰਦੇ ਨੇ ਦੁੱਲਿਆ ਉਹਨਾਂ ਕੋਲ ਤਖਤ ਤਾਜ ਹੋਵੇ ਚਾਹੇ ਨਾ ਹੋਵੇ ਅਕਬਰ ਨੂੰ ਵਹਰਿਆਂ ਪਿੱਛੋਂ ਔਲਾਦ ਨਸੀਬ ਹੋਈ ਉਦੋਂ ਕੁਝ ਮਹੀਨੇ ਹੀ ਹੋਏ ਸਨ ਬਾਰ ਦੇ ਰਾਜਪੂਤ ਪਟੀਆਂ ਨਾਲ ਉਹਦੇ ਸਿੰਘ ਫਸੇ ਸਨ ਉਧਰ ਅਕਬਰ ਦੇ ਘਰ ਪੁੱਤਰ ਜਮਿਆ ਇਦਰਪਿੰਡੀ ਚ ਤੂੰ ਜਮਿਆ ਸੂਈਆਂ ਨੇ ਅਕਬਰ ਦੇ ਕੰਨ ਭਰੇ ਹੁਣੇ ਬਾਗੀਆਂ ਦੇ ਘਰ ਵੀ ਪੁੱਤਰ ਪੈਦਾ ਹੋਇਆ ਹੀ ਸੁਣਦੇ ਅਕਬਰ ਨੇ ਕਿਹਾ ਸੀ ਜਹਾਨ ਤੇ ਹਰ ਰੋਜ਼ ਹੀ ਬੱਚੇ ਪੈਦਾ ਹੁੰਦੇ ਨੇ ਫੌਤ ਹੁੰਦੇ ਨੇ ਮੁਖਬਰਾਂ ਆਖਿਆ ਜਮ ਦੇ ਮਰਦੇ ਤਾਂ ਹੈ ਅੰਜਾਮ ਪਨਾ ਵੱਡੇ ਫਿਕਰ ਵਾਲੀ ਗੱਲ ਏ ਵੇ ਲੜਕਾ ਉਸਔਰਤ ਨੇ ਜਮਿਆ ਜਨਾਂ ਦੇ ਰਾਜਪੂਤ ਰਾਠਾ ਨੇ ਹਜ਼ੂਰ ਦੇ غرੂਰ ਨੂੰ ਰਤਬੇ ਨੂੰ ਅਰਸ਼ਾਈ ਦਰਬਾਰ ਨੂੰ ਵੰਗਾ ਰਿਆ ਸੀ ਪਤਾ ਨਹੀਂ ਦੁੱਲਿਆ ਸੱਚੇ ਕਿ ਨਜ਼ੂਮੀਆਂ ਇਨਾਮ ਲੈਣ ਖਾਤਰ ਐਵੇਂ ਮਨਕਰਤ ਗੱਲ ਬਣਾ ਛੱਡੀ ਸੀ ਬਾਦਸ਼ਾਹਾਂ ਦੇ ਕੰਨ ਬੜੇ ਕੱਚੇ ਹੁੰਦੇ ਨੇ ਦੁੱਲਿਆ ਸੱਚ ਝੂਠ ਜੋ ਵੀ ਉਹਨਾਂ ਦੇ ਕੰਨ ਹੀ ਪੈਂਦਾ ਅਸਰ ਕਰਦਾ ਆਖਦੇ ਨੇ ਬਾਦਸ਼ਾਹ ਸੋਚਾਂ 'ਚ ਲੈ ਗਿਆ ਨਜ਼ੂਮੀਆਂ ਕਿ ਆ ਇੱਕੋ ਵੇਲੇ ਦੋਹਾਂ ਦਾ ਪੈਦਾ ਹੋਣਾ ਚੰਗਾ ਸ਼ਗਨ ਨਹੀਂ ਸੱਪਾਂ ਦੇ ਪੁੱਤਰ ਸੱਪ ਹੀ ਹੁੰਦੇ ਨੇ ਚੰਗਾ ਹੋਵੇ ਉਹਦੀ ਸਿਰੀ ਹੁਣੀ ਫੇਦਿਓ ਤੇ ਅਜੇ ਤੱਕ ਦੁਲਾ ਚੁੱਪ ਕਰਕੇ ਬੈਠਾ ਸੁਣ ਰਿਹਾ ਸੀ ਇਹ ਸੁਣ ਕੇ ਉਸ ਕੋਲੋਂ ਜ਼ਬਤ ਵਿੱਚ ਨਾ ਰਿਆ ਗਿਆ ਬੋਲਿਆ ਹਾਜੀ ਮੀਆਂ ਸਿਰੀ ਤਾਂ ਉਹਦੀ ਹੁਣ ਮੈਂ ਫਿਆਂਗਾ ਕਾਲਾ ਨਾ ਪਾਉ ਬਰਖੁਰਦਾਰ ਸਬਰ ਨਾਲ ਸੁਣੀ ਚੱਲ ਬਾਦਸ਼ਾਹ ਤਾਂ ਫਿਰ ਬਾਦਸ਼ਾਹੀ ਹੁੰਦੇ ਨੇ ਉਸ ਆਖਿਆ ਉਹਕਾਤ ਕੀ ਇਹ ਪਿੰਡੀ 'ਚ ਰਹਿੰਦੀ ਬੇਵਹੁ ਔਰਤ ਦੀ ਪਾਲ ਲੈਣ ਦਿਓ ਪੁੱਤਰ ਨੂੰ ਵੱਡਾ ਹੋਏਗਾ ਤੇ ਸ਼ਿਕਾਰ ਕਰਾਂਗੇ ਉਹਦਾ ਮਜ਼ਾ ਆਏਗਾ ਨਜ਼ੂਮੀਆਂ ਦੱਸਿਆ ਸ਼ਹਿਨਸ਼ਾਹ ਹਜ਼ੂਰ ਦਾ ਪੁੱਤਰ ਸੇਤ ਵੱਲੋਂ ਬੜਾ ਕਮਜ਼ੋਰ ਹੀ ਤੇ ਜੇ ਇਹਨੂੰ ਬਲਵਾਨ ਸੂਰਮਾ ਨੇਦਰ ਰ ਯੋਧਾ ਬਣਾਣਾ ਹੀ ਕਿਸੇ ਬਾਹੜ ਤੱਕੜੀ ਕਾਠੀ ਵਾਲੀ ਰਾਜਪੁੱਤਣੀ ਤੀਵੀਂ ਦੇ ਦੁੱਧ ਤੇ ਪਾਉਣ ਦੀ ਲੋੜ ਏ ਤੇ ਫਿਰ ਖੋਜ ਕੀਤੀ ਤੇ ਉਹਨਾਂ ਤੇਰੀ ਮਾਂ ਲੱਦੀ ਦਸ ਪਾਈ ਰਾਜ ਖਤਸ਼ਾਹਜ਼ਾਰ ਕੀਤਾ ਏ ਬਾਗੀਆਂ ਦਾ ਪਿੰਡ ਏ ਤੇ ਸ਼ਹਿਜ਼ਾਦਾ ਦੁਸ਼ਮਣਾਂ ਦੇ ਦੁੱਧ ਤੇ ਪਲੇਗਾ ਇਹ ਸੁਣੀਆਂ ਸੁਣਾਈਆਂ ਤੇ ਕੁਝ ਵਧਾ ਚੜਾ ਕੇ ਆਖੀਆਂ ਗੱਲਾਂ ਨਹੀਂ ਦੁੱਲਿਆ ਮੈਸਮੇਂ ਨਈ ਕੋਈ ਸ਼ਾਹੀ ਤਖਤ ਦੀ ਸਿਆਸਤ ਹੋਣੀ ਹੈ ਬਾਦਸ਼ਾਹ ਦੇ ਪੁੱਤਰ ਨੇ ਅੰਤ ਬਾਦਸ਼ਾਹ ਬਣਨਾ ਹੀ ਬਣਨਾ ਹੈ ਉਹਨਾਂ ਸੋਚਿਆ ਹੋਣਾ ਬਾਗੀਆਂ ਦੇ ਲਹੂ ਦੀ ਗਰਮੀ ਸ਼ਹਿਜ਼ਾਦੇ ਵਿੱਚ ਵੀ ਆਏਗੀ ਬਾਗੀਆਂ ਨੂੰ ਸ਼ਾਹੀ ਸਹੂਲਤਾ ਮਿਲਣ ਗਿਆ ਤਾਂ ਰਾਠਾਂ ਦੀ ਗਰਮੀ ਵਿੱਚ ਵੀ ਕੁਝ ਲਚਕ ਆਏਗੀ ਤਖਤ ਨੂੰ ਇਸ ਪਾਸਿਓਂ ਖਤਰਾ ਨਹੀਂ ਰਹੇਗਾ ਪਰ ਇਹ ਕੁਝ ਦਿਨਾਂ ਦੀ ਖੇਡ ਹੋਣੀ ਹੈ ਦੁਲਿਆਏ ਵੀ ਕੋਈ ਪਤਾ ਨਹੀਂ ਸਭ ਗੱਲਾਂ ਹੀ ਨੇ ਕੁਝ ਵੀ ਹੈ ਖਿਆਲ ਕਰ ਹਕੂਮਤਾਂ ਕਿੱਥੋਂ ਟਿੱਕਰ ਜਾਂਦੀਆਂ ਨੇ ਕੀ ਪਤਾ ਬਾਗੀਆਂ ਦੇ ਪੁੱਤਰ ਨੂੰ ਸ਼ਾਈ ਚਕਾ ਚਾਹੁੰਦੇ ਜਲੌਚ ਝੋਲੀ ਚੁਕ ਅਮੀਰ ਵਜ਼ੀਰ ਬਣਾ ਕੇ ਬਾਦਸ਼ਾਹ ਨੂੰ ਸਲਾਮਾ ਕਰਨ ਜੋਗਾ ਬਣਾ ਛੱਡਣ ਦੀ ਸਿਆਸਤ ਹੋਵੇ ਇਹ ਸ਼ਹਿਨਸ਼ਾਹੀਆਂ ਦੇ ਦਾ ਪੇਚ ਨੇ ਬਰਕਰਾਰ ਇਹੋ ਤਾਂ ਮੇਰੇ ਖਾਨੇ ਨਹੀਂ ਵੜਦੀਆਂ ਗੱਲ ਗੱਲਾਂ ਹੱਜੀ ਵੀ ਆ ਦੁੱਲਾ ਗਿੱਚੀ ਖੁਰਕਣ ਲੱਗਾ ਬੋਲਿਆ ਬਾਬਾ ਮੈਂ ਤੈਨੂੰ ਅੱਬਾ ਤੇ ਦਾਦੇ ਦੀ ਥਾਂ ਮੰਨਿਆ ਪਿੰਡੀ 'ਚ ਤੇਰੇ ਬਾਝੋਂ ਇੱਕ ਵੀ ਐਸਾ ਨਹੀਂ ਜਿਹੜਾ ਦੁੱਲੇ ਦੀ ਪੀੜ ਜਾਣੇ ਤੈਨੂੰ ਪਤਾ ਹੈ ਬਾਬਾ ਮਾਂ ਨੇ ਮੈਨੂੰ ਇੰਨੇ ਵਾਰੀ ਕੋਈ ਭੇਜ ਦੀ ਨਹੀਂ ਉਹ ਦਿੱਤਾ ਉਹ ਡਰਦੀ ਹੋਣੀ ਹੈ ਬਰਖੁਰਦਾਰ ਪੁੱਤਰ ਨਾ ਗਵਾ ਬੈਸਾਂ ਆਪਣੀ ਮਾਂ ਨੂੰ ਦੋਸ਼ ਨਾ ਦੇ ਮੈਂ ਜਾਣਾਂ ਉਹਨੇ ਕਿਵੇਂ ਪਾਲ ਪੋਸ ਕੇ ਤੈਨੂੰ ਵੱਡਾ ਕੀਤਾ ਈ ਲੱਦੀ ਦੀਆਂ ਤੂੰ ਕਿੱਥੇ ਦੇ ਸਕਦਾ ਪੁੱਤਰ ਬੜੀ ਜਬੇ ਵਾਲੀ ਔਰਤ ਈ ਲੱਦੀ ਬੜਨਾ ਬੜਾ ਔਖਾ ਈ ਪੁੱਤਰਾ ਇਹੋ ਜੀਆਂ ਮਾਵਾਂ ਜਣੇ ਖਣੇ ਨੂੰ ਨਸੀਬ ਨਹੀਂ ਹੁੰਦੀਆਂ ਪਿੰਡੀ ਨੂੰ ਅਗਰ ਤੇਰੇ ਅੱਬਾ ਔਰ ਦਾਦੇ ਉੱਪਰ ਮਾਣ ਈ ਤਾਂ ਲੱਦੀ ਉੱਪਰ ਵੀ ਓਨਾ ਈ ਮਾਣ ਹੈ ਹਾਜੀ ਚਿਰਾਗਦੀਨ ਅੱਜ ਸੱਚਮੁੱਚ ਹੀ ਆਪਣੇ ਦਿਲੋਂ ਬੋਲ ਰਿਹਾ ਸੀ ਹਾਜੀ ਬਾਬਾ ਮੇਰੇ ਅੰਦਰ ਬਰਿਆਂ ਤੋਂ ਸੁੱਤਾ ਪਿਆ ਸ਼ੇਰ ਜਾਗ ਉੱਠਿਆਈ ਤੇ ਮੈਨੂੰ ਹੁਣ ਸੌਣ ਨਹੀਂ ਦਿੰਦਾ ਪਿੰਡੀ 'ਚ ਤੇਰੇ ਬਾਝੋਂ ਮੈਨੂੰ ਕਿਸੇ ਤੇ ਭਰੋਸਾ ਨਹੀਂ ਤੇ ਮੇਰੇ ਸਿਰ ਉੱਪਰੋਂ ਆਪਣਾ ਹੱਥ ਨਾ ਚੁੱਕੀ ਦੁਆ ਕਰੀ ਮੇਰੇ ਲਈ ਦੇਖੀਂ ਦੁਲਾ ਹੁਣ ਲੋਹਾਰ ਦੇ ਤਖਤ ਨੂੰ ਕਿਵੇਂ ਟੱਕਰਦਾ ਈ ਅੱਲਾ ਕਿਤੇ ਵੇਲੇ ਨੂੰ ਪੁੱਠਾ ਗੇੜਾ ਦੇ ਦੇਵੇ ਤੇ ਮੈਂ 15-20 ਬਰੇ ਪਿਛਾਂ ਵੱਲ ਮੁੜਾਂ ਫੇਰ ਵੇਲਾ ਹੱਦਾਂ 'ਚ ਨਹੀਂ ਬੰਨਿਆ ਜਾਂਦਾ ਪਰ ਖੁਰਦਾਰ ਵੇਲਾ ਤੁਰਦਾ ਰਹਿੰਦਾ ਆ ਕੇ ਹਾਜੀ ਤਸਵੀਫੇ ਰਣ ਲੱਗਾ ਵੇਲਾ ਮੁਰਦਾ ਤਾਂ ਹੈ ਨਾ ਬਾਬਾ ਚਾਚਾ ਜਲਾਲੋ ਦੀ ਨਾਕ ਦਾ ਪਿੰਡੀ ਫੇਰ ਉੱਜੜਨੀ ਹੈ ਤੇ ਜੇ ਉੱਜੜੀਏ ਉੱਜੜਦੀਏ ਤੇ ਵੇਲਾ ਮੁਰਦਾ ਹੀ ਹੈ ਨਾ ਦੁੱਲੇ ਦੀ ਸਮਝ ਕੁਝ ਨਹੀਂ ਪੈਂਦਾ ਨਹੀਂ ਬਰਖੁਰਦਾਰਾ ਪਿੰਡ ਤਾਂ ਵਸਤੇ ਉੱਜੜਦੇ ਰਹਿੰਦੇ ਨੇ ਨਗਰਾਂ ਦੇ ਨਗਰ ਤਬਾਹ ਹੋ ਤਬਾਹ ਹੋ ਗਏ ਘਰਕ ਗਏ ਇਥੇ ਬਣ ਗਏ ਨਵੇਂ ਉਸਰ ਗਏ ਬਸਤੀਆਂ ਬਣਦੀਆਂ ਹੀ ਉੱਜੜਨ ਲਈ ਨੇ ਜਿਵੇਂ ਬੰਦਾ ਜੰਮਦਾ ਹੀ ਮਰਨ ਲਈ ਇਹ ਦਿਲ ਜਿਗਰ ਨੇ ਜਿਥੇ ਅਲਾ ਦਾ ਘਰ ਹੈ ਚਿਰਾਗਦੀਨ ਨੇ ਆਪਣੇ ਦਿਲ ਉੱਪਰ ਹੱਥ ਰੱਖਿਆ ਪੁੱਤਰਾ ਇਹ ਦਿਲ ਦੀਆਂ ਬਸਤੀਆਂ ਨਹੀਂ ਉੱਜੜਦੀਆਂ ਬਸ ਵੇਲਾ ਤਾਂ ਮੁਸਲਸਲ ਤੁਰਦਾ ਰਹਿੰਦਾ ਹੈ ਯਾ ਅੱਲਾ ਕਹਿੰਦੇ ਆ ਚਿਰਾਗਦੀਨ ਨੇ ਲੰਮਾ ਸਾਲ ਲਿਆ ਤੇ ਉੱਪਰ ਵੱਲ ਹੱਟ ਚੁੱਕੇ ਇੱਕ ਗੱਲ ਹੋਰ ਬਾਬਾ ਮੇਰੇ ਅੱਬਾ ਦਾਦਾ ਦੇ ਲੋਕ ਤੇ ਲੋਕ ਲੜੇ ਸਨ ਲੜਨ ਵਾਂਗੂ ਕਿ ਲੋਹਾਰੋਂ ਆਈ ਫੌਜ ਤੇ ਬੰਨ ਕੇ ਲੈ ਗਈ ਦੁੱਲੇ ਨੇ ਪੁੱਛਿਆ ਤੂੰ ਲੜੇ ਆਂ ਕਨੰਦ ਦੁੱਲਿਆ ਪਿੰਡ ਦੀਆਂ ਅੰਗਲੀਆਂ ਚ ਕੋਈ ਰਤ ਡੁੱਲਿਆ ਅਖਬਰ ਦੀਆਂ ਫੌਜਾਂ ਲੈ ਤਾਂ ਗਈਆਂ ਤੇਰੇ ਪਿਓ ਦਾਦੇ ਨੂੰ ਪਰ ਉਹਨਾਂ ਨੂੰ ਇਲਮ ਹੋ ਗਿਆ ਪੁੱਤਰਾ ਸਾਡਾ ਵਾਹ ਰਾਜਪੂਤਾ ਨਾਲ ਪਿਆਈ ਸੁਣ ਕੇ ਦੁੱਲਾ ਜੋਸ਼ ਚ ਆ ਗਿਆ ਫਿਰ ਜਲਾਲਉਦੀਨ ਚਾਚਾ ਮਿਹਣੇ ਕਾ ਦੇ ਮਾਰਦਾ ਰਹਿੰਦਾ ਤੇ ਮਾਂ ਇੰਨੇ ਵੇਰੇ ਲੁਕਾਈ ਕਿਉਂ ਬੈਠੀ ਰਹੀ ਅੱਬਾ ਦਾਦਾ ਦੇ ਹਥਿਆਰਾਂ ਵਾਲੀ ਕੋਠੜੀ ਨੂੰ ਇੰਨੇ ਵੇਰੇ ਤਾਲਾ ਕਿਉਂ ਮਾਰੀ ਰੱਖਿਆ ਅੱਧੇ ਗੱਲ ਸੜ ਗਏ ਬਾਕੀ ਜੰਗ ਲੱਗ ਬੇਕਾਰ ਹੋ ਗਏ ਪਰ ਖੁਰਦਾਰਾ ਬੜੀਆਂ ਹੋਰ ਗੱਲਾਂ ਹੋਣੀਆਂ ਨੇ ਜਿਹੜੀਆਂ ਤੇਰੀ ਮਾਂ ਹੀ ਜਾਣਦੀ ਹੋਣੀ ਹੈ ਹੁਣ ਜਦ ਬੁੱਕਲ ਨਸ਼ਰ ਹੋਈ ਗਈ ਏ ਤੇ ਮਾਂ ਨੂੰ ਆਖ ਹੋਰ ਗੱਲਾਂ ਤੋਂ ਵੀ ਪਰਦਾ ਚੁੱਕੇ ਤੇਰੀਆਂ ਗੱਲਾਂ ਨਾਲ ਮੇਰਾ ਕੁਝ ਤਾਂ ਹਨੇਰਾ ਦੂਰ ਹੋਇਆ ਹੀ ਹਾਜੀ ਬਾਬਾ ਮਾਂ ਨੂੰ ਆਖਾਂਗਾ ਆਪਣੀਆਂ ਹੋਰ ਗੋਝਾਂ ਨੂੰ ਵੀ ਧੁੱਪ ਲਵਾ ਜ਼ਰਾ ਮੇਰੇ ਕੋਲ ਕੋਲੋਂ ਲੁਕਾਂਦੇਆਂ ਲੁਕਾਂਦੇਆਂ ਤਰੱਕ ਗਈਆਂ ਹੋਣੀਆਂ ਆਖ ਕੇ ਦੁੱਲਾ ਉੱਠ ਖੜਾ ਬਾਰਵਾਲ ਤੁਰੇ ਆਉਂਦੇ ਆ ਮੀਆਂ ਚਿਰਾਗਦੀਨ ਨੇ ਦੁੱਲੇ ਦੇ ਕੰਦੇ ਤੇ ਹੱਥ ਰੱਖ ਦਿਆਂਗੇ ਆ ਜੋ ਕਰਨਾ ਹੀ ਪੁੱਤਰ ਸੋਚ ਵਿਚਾਰ ਕੇ ਕਰਨਾ ਹਰ ਕਿਸੇ ਨੂੰ ਆਪਣੇ ਤਰੀਕੇ ਨਾਲ ਹਿਆਤੀ ਜੀਣ ਦਾ ਹੱਕ ਏ ਇਹ ਹੱਕ ਚਾਹੇ ਰਾਜਾ ਖੋਵੇ ਤੇ ਚਾਹੇ ਕੋਈ ਹੋਰ ਖੋਵੇ ਇਹ ਅਨਿਆਮ ਵੀ ਏ ਤੇ ਅੱਲਾਹ ਦੀਆਂ ਨਿਗਾਹਾਂ ਚ ਅਪਰਾਧ ਵੀ ਏ ਤੁਹਾਡੀਆਂ ਨਸੀਤਾਂ ਮੈਂ ਹਰ ਵੇਲੇ ਚੇਤੇ ਰੱਖਾਂਗਾ ਹਾਜੀ ਬਾਬਾ ਸਲਾਮ ਬੁਲਾ ਕੇ ਦੁਲਾ ਉੱਥੋਂ ਤੁਰ ਪਿਆ ਸੂਰਜ ਚੜਾਇਆ ਸੀ ਪਿੰਡ ਦੇਆਂ ਘਰਾਂ ਦੇ ਬਨੇਰਿਆਂ ਤੇ ਧੁੱਪ ਚਮਕਣ ਲੱਗੀ ਸੀ ਦੁਲਾ ਆਂਬਾਂ ਵਾਲੇ ਖੂਵਲ ਸਿੱਧਾ ਹੋ ਤੁਰਿਆ ਥੋੜੀ ਦੂਰ ਜਾ ਕੇ ਖੜ ਗਿਆ ਸੋਚਣ ਲੱਗਾ ਇੱਕ ਮਨ ਕਹਿੰਦਾ ਸੀ ਝਿੜੀ 'ਚ ਜਾ ਕੇ ਆਪਣੀ ਢਾਣੀ ਨੂੰ ਛੇਤੀ ਮਿਲਾ ਹੁਣ ਪਿੰਡ ਤੇ ਗਬਰੂ ਤੇ ਹੋਰ ਬੰਦੇ ਬੱਕਾ ਇਹਦਾ ਆਪਣੇ ਨਾਲ ਜੋੜਨੇ ਪੈਣੇ ਨੇ ਦੂਜਾ ਮਨ ਕਹਿੰਦਾ ਸੀ ਅਜੇ ਮਾਂ ਪਾਸੋਂ ਬੜਾ ਕੁਝ ਹੋਰ ਕੁੱਛਣ ਵਾਲਾ ਹੈ ਘਰ ਜਾਵਾਂ ਛਿੜੀ ਚ ਜਾਵਾਂ ਕੁਛ ਦਿਨ ਦੁੱਚ ਤੀਜ ਖੜਾ ਰਿਆ ਤੇ ਲੋਕਾਂ ਵੇਖਿਆ ਆਂਬਾਂ ਵਾਲੇ ਖੂਬਲ ਤੁਰਿਆ ਜਾਂਦਾ ਦੁੱਲਾ ਅਚਾਨਕ ਘਰ ਵੱਲ ਮੁੜ ਪਿਆ ਧੰਬਾ ਚੰਦਾ